ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਪੁਰਾਣੇ ਦੋ ਮੰਜ਼ਲਾ ਘਰ ਦੀਆਂ ਦੋਵੇਂ ਛੱਤਾਂ ਡਿੱਗਣ ਨਾਲ ਮਾਂ ਧੀ ਦੀ ਮਲਬੇ ਹੇਠਾਂ ਦੱਬਣ ਕਾਰਨ ਮੌਤ ਹੋ ਗਈ। ਦੱਸ ਦਈਏ ਕਿ ਇਹ ਹਾਦਸਾ ਮੋਗਾ ਦੀ ਰਾਮਗੰਜ ਮੰਡੀ ਦੀ ਗਲੀ ਨੰਬਰ 1 'ਚ ਵਾਪਰਿਆ ਜਿਸ ਦੀਆਂ ਦਿਲ ਦਹਿਲਾਉਣ ਵਾਲੀਆਂ ਲਾਈਵ ਤਸਵੀਰਾਂ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ। ਇੱਥੇ ਇਹ ਵੀ ਦੱਸ ਦਈਏ ਕਿ ਇੱਕ ਸਮਾਜ ਸੇਵੀ ਸੰਸਥਾ ਅਤੇ ਕੁਝ NRI ਇਸ ਪਰਿਵਾਰ ਨੂੰ ਨਵਾਂ ਮਕਾਨ ਬਣਾ ਕੇ ਦੇਣ ਵਾਲੇ ਸਨ ਪਰ ਉਸਦੇ ਪਹਿਲਾਂ ਹੀ ਇਹ ਦੁਖਦਾਈ ਹਾਦਸਾ ਵਾਪਰ ਗਿਆ। ਆਸ ਪਾਸ ਦੇ ਲੋਕਾਂ ਮੁਤਾਬਕ ਘਰ 'ਚ ਦੋ ਕੁੜੀਆਂ ਅਤੇ ਉਹਨਾਂ ਦੀ ਮਾਂ ਰਹਿੰਦੀਆਂ ਸਨ ਜਿਨ੍ਹਾਂ 'ਚੋਂ ਇੱਕ ਕੁੜੀ ਆਪਣੀ ਜੌਬ 'ਤੇ ਗਈ ਸੀ ਅਤੇ ਦੂਜੀ ਕੁੜੀ ਅਤੇ ਮਾਂ ਦੀ ਮਲਬੇ ਹੇਠਾਂ ਦੱਬਣ ਕਾਰਨ ਮੌਤ ਹੋ ਗਈ। ਰਾਮਗੰਜ ਗਲੀ ਨੰਬਰ 1 ਬੜੀ ਅਨਫੋਰਚੁਨੇਟ ਘਟਨਾ ਹੋਈ ਆ, ਦੁਖਦਾਈ ਘਟਨਾ। ਪੁਰਾਣਾ ਮਕਾਨ ਸੀਗਾ, ਉੱਥੇ ਇੱਕ ਮਾਂ ਅਤੇ ਦੋ ਦੀਆਂ ਧੀਆਂ ਰਹਿੰਦੀਆਂ ਸੀਗੀਆਂ। ਇੱਕ ਧੀ ਕੁਦਰਤੀ ਨੌਕਰੀ ਕਰਨ ਗਈ ਹੋਈ ਸੀ ਜਿਹੜੀ ਵੱਡੀ ਸੀਗੀ, ਅਤੇ ਉਹ ਛੱਤ ਡਿੱਗਣ ਨਾਲ ਜਿਹੜੀ ਮਦਰ ਆ ਅਤੇ ਉਹਦੀ ਡਾਟਰ ਆ ਉਹ ਦੋਨਾਂ ਦੀ ਡੈਥ ਹੋ ਗਈ। ਸਰ ਮਲਬੇ 'ਚ ਦੱਬ ਗਏ ਸੀਗੇ? ਹਾਂਜੀ, ਮਲਬੇ ਦੱਬ ਗਏ ਸੀ। ਬੜੀ ਮਿਹਨਤ ਕੀਤੀ, ਲੋਕਾਂ ਨੇ ਵੀ ਬਹੁਤ ਮਿਹਨਤ ਕੀਤੀ ਪਰ ਅਸੀਂ ਬਚਾ ਨਹੀਂ ਸਕੇ। ਕਿੰਨੀ ਉਮਰ ਕਿੰਨੀ ਸਰ ਦੋਨਾਂ ਦੀ? ਉਮਰ ਇਹ ਲੜਕੀ ਦੀ ਮੇਰੇ ਖਿਆਲ 20-22 ਸਾਲ ਹੋਣੀ ਹੈ। ਹਾਂਜੀ, ਪੁਰਾਣਾ ਮਕਾਨ ਸੀਗਾ, ਦੋ ਮੰਜ਼ਿਲਾ ਮਕਾਨ ਸੀ, ਦੋਨੋਂ ਛੱਤਾਂ ਡਿੱਗੀਆਂ ਜੀ। ਉੱਪਰਲੀ ਛੱਤ ਲੜੀ ਤਾਂ ਡਿੱਗੀ ਤਾਂ ਸਲੜੀ, ਮਲਬਾ ਕਾਫੀ ਜ਼ਿਆਦਾ ਸੀਗਾ। ਕੋਸ਼ਿਸ਼ ਤਾਂ ਬਹੁਤ ਕੀਤੀ ਪਰ ਮਕਾਨ ਪੁਰਾਣਾ ਹੋਣ ਦੇ ਹਾਲਤ ਦਿੱਤਾ ਜੀ। ਹਾਂਜੀ, ਮਕਾਨ ਪੁਰਾਣਾ ਹੋਣ ਕਰਕੇ ਨਹੀਂ। ਇਹਨਾਂ ਦਾ ਫੋਨ 'ਤੇ ਲਗਾਤਾਰ ਸੰਪਰਕ ਦੇ ਵਿੱਚ ਸੀ ਚਰਨਜੀਤ, ਇਹਨਾਂ ਦਾ ਫੋਨ ਨੰਬਰ ਵੀ ਮੇਰੇ ਕੋਲ ਫੀਡ ਆ, ਅਤੇ ਜਿਹੜਾ ਇੱਕ ਕੈਨੇਡਾ ਤੋਂ ਪਰਸਨ ਫੋਨ ਕਰ ਰਿਹਾ ਸੀ ਇਹਨਾਂ ਦੀ ਹੈਲਪ ਕਰਨ ਵਾਸਤੇ, ਉਹਨਾਂ ਦਾ ਵੀ ਮੇਰੇ ਕੋਲ ਫੋਨ ਨੰਬਰ ਫੀਡ ਆ। ਮੁੰਮਾ ਜੀ, ਜਿਵੇਂ ਬਿਲਡਿੰਗ ਕਾਫੀ ਜਰਜਰ ਸੀ, ਪੁਰਾਣੀ ਸੀ, ਕਿਸੇ ਡਿਪਾਰਟਮੈਂਟ ਦੇ ਧਿਆਨ 'ਚ ਨਹੀਂ ਲਿਆਂਦਾ ਗਿਆ ਵੀ ਇਹ ਬਿਲਡਿੰਗ ਕਦੋਂ ਵੀ ਗਿਰ ਸਕਦੀ ਹੈ ਅਤੇ ਬਚਾਅ ਕੀਤਾ ਜਾਵੇ? ਦੇਖੋ, ਇਹ ਮੈਡਮ ਕਹਿ ਰਹੇ ਸੀਗੇ, ਚਰਨਜੀਤ ਕੌਰ ਕਹਿ ਰਹੇ ਸੀਗੇ ਕਿ ਅਸੀਂ ਕਈ ਸਾਲਾਂ ਤੋਂ ਹੀ ਇੱਥੇ ਰਹਿ ਰਹੇ ਹਾਂ, ਔਰ ਜਿਹੜਾ ਹੈਗਾ ਵੀ ਮੈਨੂੰ ਪੂਰੀ ਉਮੀਦ ਸੀ ਵੀ ਅਸੀਂ 10 ਕੁ ਦਿਨਾਂ ਦੇ ਵਿੱਚ ਇਹਨਾਂ ਦਾ ਸਾਰਾ ਇੰਤਜ਼ਾਮ ਕਰ ਦਿਆਂਗੇ ਘਰ ਦਾ ਮਕਾਨ ਦਾ, ਕਿਉਂਕਿ ਮੈਂ ਪੂਰੇ ਜ਼ੋਰ ਸ਼ੋਰ ਨਾਲ ਲੱਗਿਆ ਹੋਇਆ ਸੀ। ਮੈਂ ਕੱਲ੍ਹ ਵੀ ਐਪਲੀਕੇਸ਼ਨ ਭੇਜ ਕੇ ਸਾਡੇ ਸਰਬੱਤ ਦਾ ਭਲਾ ਦੇ ਪ੍ਰਧਾਨ ਹੈ ਜੱਸਾ ਸਿੰਘ ਜੀ, ਉਹਨਾਂ ਦੇ ਧਿਆਨ 'ਚ ਲਿਆਤਾ ਸੀਗਾ ਕਿ ਵੀ ਐਪਲੀਕੇਸ਼ਨ ਭੇਜੀ ਜਾ ਚੁੱਕੀ ਹੈ ਜੀ। ਫੋਟੋਆਂ ਮੈਂ ਉਹਨਾਂ ਨੂੰ ਵਟਸਐਪ ਕਰ ਦਿੱਤੀਆਂ ਸੀਗੀਆਂ, ਅਤੇ ਮੈਨੂੰ ਤਾਂ ਉਮੀਦ ਸੀ ਵੀ ਅੱਜ ਜਾਂ ਭਲਕੇ ਇਹਨਾਂ ਦੀ ਅਪਰੂਵਲ ਆ ਜਾਏਗੀ ਮਕਾਨ ਦੀ, 1-1.5 ਲੱਖ ਰੁਪਇਆ ਇਹਨਾਂ ਦੀ ਛੱਤ 'ਤੇ ਲੱਗਣਾ ਸੀਗਾ। ਮੁੰਬਈ ਤੁਸੀਂ ਘਰ ਜਾ ਕੇ ਵੀ ਆਏ ਸੀ, ਹਾਲਾਤ ਵੀ ਦੇਖੇ ਆ, ਅਤੇ ਤੁਹਾਨੂੰ ਲੱਗ ਨਹੀਂ ਰਿਹਾ ਸੀਗਾ ਕਿ ਅਗਰ ਕਾਫੀ ਜਰਜਰ ਹਾਲਤ ਹੈ ਤਾਂ ਇਹਨਾਂ ਨੂੰ ਕੁਛ ਦਿਨ ਲਈ ਘਰੋਂ ਪਾਸੇ ਕੀਤਾ ਜਾਂਦਾ? ਨਹੀਂ, ਦੇਖੋ ਜਿਹੜਾ ਨਾ ਉਹ ਜਿਹੜਾ ਕਮਰੇ ਦੀ ਛੱਤ ਦੀ ਇਹ ਗੱਲ ਕਰ ਰਹੇ ਵੀ ਡਿੱਗੀ ਆ, ਉਹ ਵੇਖਣ ਨੂੰ ਲੱਗਦਾ ਨਹੀਂ ਸੀ। ਆਹ ਮੇਰੇ ਕੋਲ ਫੋਟੋਆਂ ਵੀ ਉਹ ਡਿੱਗ ਜੂ ਐਡੀ ਛੇਤੀ, ਉਹ ਤਾਂ ਬੜੀ ਵਧੀਆ ਅੰਦਰੋਂ ਪੇਂਟ ਪੂੰਟ ਕਰਕੇ ਬਹੁਤ ਵਧੀਆ ਅੰਦਰੋਂ ਲੋਕੋ ਬਣਾਈ ਹੋਈ ਸੀ। ਉਹ ਕਿਤੇ ਜਿਹੜੀ ਬਾਲੀ ਨੂੰ ਪੇਂਟ ਕੀਤਾ ਹੋਇਆ ਨਾ, ਉਹ ਸ਼ਾਇਦ ਬਹੁਤ ਜ਼ਿਆਦਾ ਖੋਖਲੀ ਹੋਊਗੀ ਤਾਂ ਕਰਕੇ ਉਹ ਡਿੱਗ ਪਈ। ਦੋ ਛੱਤਾਂ ਡਿੱਗੀਆਂ ਜੀ, ਇੱਕ ਉੱਪਰਲੀ ਡਿੱਗੀ ਹੈ, ਉਸ ਤੋਂ ਬਾਅਦ ਫਿਰ ਉਹ ਹੇਠਲੀ ਬਾਅਦ 'ਚ ਡਿੱਗੀ ਹੋਊਗੀ। ਹੇਠਲੀ ਛੱਤ ਤਾਂ ਮੈਨੂੰ ਕਾਫੀ ਵਧੀਆ ਹਾਲਾਤ 'ਚ ਲੱਗਦੀ ਸੀਗੀ, ਕਿਉਂਕਿ ਮੈਨੂੰ ਨਹੀਂ ਤਾਂ ਲੱਗਦਾ ਏਡੀ ਛੇਤੀ ਡਿੱਗੂ। ਮੈਂ ਸਿਵਲ ਹੋਸਪਿਟਲ ਮੋਗੇ 'ਚ ਵੈਸੇ ਹੀ ਜਿਹੜਾ ਕੋਵਿਡ ਕਰਕੇ ਇੱਥੇ ਦੇ ਪ੍ਰਬੰਧ ਦੇਖਣ ਆਇਆ ਹੋਇਆ ਸੀ ਸਰ, ਤਾਂ ਇੱਥੇ ਆਏ ਤਾਂ ਹੀ ਮੈਨੂੰ ਪਤਾ ਲੱਗਿਆ ਕਿ ਰਾਮਗੰਜ ਦੇ ਵਿੱਚ 1 ਨੰਬਰ ਗਲੀ 'ਚ ਡਬਲ ਛੱਤ ਡਿੱਗ ਪਈ ਹੈ। ਪਹਿਲਾਂ ਉੱਪਰਲੀ ਡਿੱਗੀ, ਉਹ ਥੱਲੜੇ ਵਾਲੀ 'ਤੇ ਭਾਰ ਆ ਗਿਆ ਅਤੇ ਉਹ ਥੱਲੇ ਇੱਕ ਮਾਂ ਅਤੇ ਧੀ ਦੋਨੇ ਜਾਣੀਆਂ ਸੀ, ਉਹਨਾਂ ਦੋਨਾਂ 'ਚੋਂ ਇੱਕ ਦੀ ਮੌਕੇ 'ਤੇ ਡੈਥ ਹੋ ਗਈ ਔਰ ਇੱਕ ਇੱਥੇ ਸਿਵਲ ਹੋਸਪਿਟਲ 'ਚ ਆ ਕੇ ਉਹਨਾਂ ਦੀ ਡੈਥ ਹੋ ਗਈ। ਬੜੀ ਮੰਦਭਾਗੀ ਘਟਨਾ, ਅਸੀਂ ਸਾਰੇ ਇਹਦੇ 'ਤੇ ਅਫਸੋਸ ਕਰਦੇ ਹਾਂ ਔਰ ਮੈਂ ਚਾਹੂੰਗਾ ਕਿ ਸਮਾਜਿਕ ਸੰਸਥਾਵਾਂ ਔਰ ਉਹ ਵੀ ਇਹਨਾਂ ਦੀ ਮਦਦ ਕਰਨ, ਅਤੇ ਜੇ ਸਰਕਾਰ ਤੋਂ ਵੀ ਜੋ ਇਹਨਾਂ ਦਾ ਹੋ ਸਕਦਾ ਉਹ ਵੀ ਮਦਦ ਕਰਨੀ ਬਣਦੀ ਹੈ, ਕਿਉਂਕਿ ਤੀਜੀ ਬੇਟੀ ਨੌਕਰੀ 'ਤੇ ਗਈ ਹੋਈ ਸੀ, ਉਹਦੇ ਕੋਲ ਛੱਤ ਵੀ ਨਹੀਂ ਇਸ ਵੇਲੇ ਰਹੀ ਕੋਈ। ਸਰ ਕਿਸ ਤਰ੍ਹਾਂ ਦੀ ਹੈਲਪ ਹੋ ਸਕਦੀ ਹੈ? ਉਹ ਇਹਦੇ 'ਤੇ ਕੋਈ ਮੈਂ ਐਡਾ ਤਾਂ ਕੋਈ ਫੈਸਲਾ ਨਹੀਂ ਲਿਆ ਕਿ ਕੀ ਹੋ ਸਕਦੀ ਹੈ, ਬਟ ਉਹ ਮੈਂ ਪਤਾ ਕਰਦਾ ਕਿਉਂਕਿ ਮੇਰੇ ਤਾਂ ਇਹ ਪਹਿਲਾਂ ਧਿਆਨ 'ਚ ਨਹੀਂ ਸੀਗਾ, ਇੱਥੇ ਆ ਕੇ ਮੈਨੂੰ ਸਿਵਲ ਹੋਸਪਿਟਲ ਪਤਾ ਲੱਗਿਆ। ਪਤਾ ਕਰਦੇ ਹਾਂ ਜਿਹੜੀ ਤੀਜੀ ਬੇਟੀ ਆ ਉਹ ਕਿੱਥੇ ਹੈਗੀ ਆ, ਕੀ ਕਰਦੀ ਹੈ, ਕਿੱਦਾਂ ਦੀ ਉਹਨੂੰ ਮਦਦ ਦੀ ਲੋੜ ਆ, ਉਹੋ ਜਿਹਾ ਕੋਈ ਪ੍ਰਬੰਧ ਕਰਕੇ ਦਿੰਦੇ ਹਾਂ। ਸਰਕਾਰ ਨੂੰ ਲਿਖ ਤਾਂ ਸਕਦੇ ਹੋ? ਲਿਖ ਵੀ ਸਕਦੇ ਹਾਂ, ਲੋਕਲ ਤੌਰ 'ਤੇ ਵੀ ਸਮਾਜਿਕ ਸੰਸਥਾਵਾਂ ਨੂੰ ਨਾਲ ਜੋੜ ਕੇ ਜੋ ਵੀ ਮਦਦ ਹੋ ਸਕਦੀ ਕਰਵਾ ਕੇ ਦਊਂਗਾ। ਬੜੀ ਮੱਧਭਾਗੀ ਗੱਲ ਹੈ ਇਹ। ਅੱਜ ਰਾਮਗੰਜ ਗਲੀ ਨੰਬਰ 1 ਦੇ ਵਿੱਚ ਇੱਕ ਗਰੀਬ ਪਰਿਵਾਰ ਰਹਿ ਰਿਹਾ ਸੀਗਾ, ਘਰ ਦੇ ਅਤੇ ਉਹਨਾਂ ਦੇ ਆਪਦੇ ਹਾਲਾਤ ਬਹੁਤ ਮਾੜੇ ਸੀ। ਅੱਜ ਛੱਤ ਡਿੱਗਣ ਨਾਲ ਉਹ ਮਾਵਾਂ ਧੀਆਂ ਦੋਨੇ ਬੈਠੀਆਂ ਦੁੱਖ ਸੁੱਖ ਕਰ ਰਹੀਆਂ ਸੀ। ਬੜਾ ਅਫਸੋਸ ਹੈ ਇਸ ਗੱਲ ਦਾ। ਸਾਰੇ ਮੁਹੱਲੇ ਵਾਲਿਆਂ ਨੇ ਸਾਥ ਦੇ ਕੇ ਡੈੱਡ ਬੋਡੀਆਂ ਦੋਨੇ ਬਾਹਰ ਕੱਢੀਆਂ। ਬੜਾ ਦੁੱਖ ਹੁੰਦਾ। ਅੰਦਰ ਇੱਕ ਕੁੜੀ ਸੀਗੀ ਅਤੇ ਉਹਦੀ ਮਾਂ ਸੀ, ਦੋਨੇ ਜਾਣੀਆਂ ਸੀ। ਇੱਕ ਕੁੜੀ ਹੋਰ ਸੀ, ਉਹ ਕਿਤੇ ਬਾਹਰ ਗਈ ਹੋਈ ਸੀਗੀ, ਉਹ ਵੀ ਹੁਣ ਆਈ ਆ, ਕੁੜੀ ਕੰਮ 'ਤੇ ਜੌਬ ਕਰਦੀ ਕਿਤੇ, ਅਤੇ ਉਹ ਵੀ ਹੁਣ ਆਈ ਆ ਜੀ। ਸਰ ਹਾਲਾਤ ਕਿਸ ਤਰ੍ਹਾਂ ਦੇ? ਹਾਲਾਤ ਬਹੁਤ ਮਾੜੇ ਪਰਿਵਾਰ ਦੇ।
ਜਿਹੜੇ ਅੰਦਰੋਂ ਕੱਢੇ ਆ ਮਲਬੇ 'ਚੋਂ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਹੈ? ਹਜੇ ਕੁਛ ਨਹੀਂ ਕਹਿ ਸਕਦੇ, ਇੱਕ ਵਾਰੀ ਅਸੀਂ ਉਹਨਾਂ ਨੂੰ ਹੋਸਪਿਟਲ ਭੇਜਿਆ ਸਰਕਾਰੀ, ਸਾਡੇ ਕਰਮਚਾਰੀ ਸਾਰੇ ਨਗਰ ਨਿਗਮ ਦੇ ਪੰਜਾਬ ਪੁਲਿਸ ਸਾਰੀ ਆਈ ਸੀ, ਹੁਣ ਉਹ ਹੋਸਪਿਟਲ ਗਏ ਅਸੀਂ ਵੀ ਮਗਰ ਚੱਲੇ ਹਾਂ, ਉਦੋਂ ਬਾਅਦ 'ਚ ਜਾ ਕੇ ਤੁਹਾਨੂੰ ਸਾਰੇ ਹਾਲਾਤ ਆ ਜਿਹੜੇ ਮੁਸ਼ਕਲ ਕਰ ਰਹੀ ਪਈ, ਬੜੀ ਮੁਸ਼ਕਲ ਨਾਲ ਤੁਸੀਂ ਕੱਢਿਆ। ਮਿੱਟੀ ਬਹੁਤ ਜ਼ਿਆਦਾ ਸੀ, ਛੱਤ ਪੁਰਾਣੀ ਸੀਗੀ ਜੀ, ਮਿੱਟੀ ਪਾਸੇ ਕਰਕੇ ਫਿਰ ਅਸੀਂ ਉਹ ਸਾਰਾ ਉਹਨਾਂ ਨੂੰ ਦੋਨਾਂ ਦੋ ਛੱਤਾਂ ਗਿਰੀਆਂ ਜੀ ਪਹਿਲਾਂ ਚੁਬਾਰੇ ਦੀ, ਫਿਰ ਹਾਂਜੀ ਦੋ ਛੱਤਾਂ ਡਿੱਗਣ ਨਾਲ ਹੀ ਮਿੱਟੀ ਜ਼ਿਆਦਾ ਹੋ ਗਈ। ਪੁਰਾਣੇ ਘਰ ਸੀ ਜਿਵੇਂ ਆਮ ਆਪਾਂ ਵੇਖਦੇ ਹਾਂ ਪੁਰਾਣੇ ਘਰ ਜਿਹੜੇ ਹੁੰਦੇ ਆ ਪੁਰਾਣੇ, ਅਤੇ ਉਹਨਾਂ ਕਰਕੇ ਸਾਰੀ ਪ੍ਰੋਬਲਮ ਆਈ ਹੈ ਜੀ। ਪਰਿਵਾਰ 'ਚ ਤਿੰਨ ਲੋਕ ਹੀ ਸੀਗੇ ਜੀ? ਹਾਂਜੀ ਤਿੰਨ ਲੋਕ ਹੀ ਸੀਗੇ ਜੀ, ਇਹਨਾਂ ਦੇ ਜਿਹੜੀਆਂ ਕੁੜੀਆਂ ਉਹਨਾਂ ਦੇ ਫਾਦਰ ਦੀ ਪਹਿਲਾਂ ਹੀ ਡੈਥ ਹੋਈ ਵੀ ਹੈ ਜੀ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਪਰਿਵਾਰ ਦੀ ਇਕੱਲੀ ਬੱਚੀ ਧੀ ਦੀ ਮਦਦ ਲਈ ਕਿਹੜੀਆਂ ਸਮਾਜ ਸੇਵੀ ਸੰਸਥਾਵਾਂ ਜਾਂ ਸਰਕਾਰ ਦੇ ਨੁਮਾਇੰਦੇ ਅੱਗੇ ਆਉਂਦੇ ਨੇ ਤਾਂ ਜੋ ਉਸ ਦੀ ਮਦਦ ਕੀਤੀ ਜਾ ਸਕੇ। ਬਿਊਰੋ ਰਿਪੋਰਟ, ਜਾਨੀ ਹਿਤੈਸ਼ੀ ਨਿਊਜ਼।